ਸ਼ੂਗਰ ਮਿਲ ਤੇ ਮਾਲਕ ਦੇ ਬਾਹਰ ਬੈਠਿਆਂ ਚੱਲ ਸਕਦੀ ਹੈ ਜੀ ਕੱਪੜੇ ਦੀ ਮਿਲ ਤੇ ਚੱਲ ਸਕਦੀ ਹੈ ਜੀ ਵੀ ਮਾਲਕ ਮੌਜੂਦ ਨਹੀਂ ਨਾ ਤੇ ਜੀਐਮ ਚਲਾਈ ਜਾਏਗਾ ਜੀ ਵਾਹਦ ਬੱਕਰੀ ਫਾਰਮਿੰਗ ਅਗਰ ਮਾਲਕ ਮੌਜੂਦ ਨਹੀਂ ਜੀ ਤੇ ਨਹੀਂ ਚੱਲਦੀ ਜੀ ਬੱਕਰੀ ਫਾਰਮਿੰਗ ਸਾਰੇ ਇੱਕ ਪੇਂਡੂ ਕੰਮ ਹੈ ਜੀ ਇੱਕ ਦਿਹਾਤੀ ਕੰਮ ਹੈ ਜੀ ਐਵੇਂ ਹੱਥ ਨਹੀਂ ਅੜਾਉਣਾ ਚਾਹੀਦਾ ਸੁਨਨਤ ਪੂਰੀ ਕਰਨ ਲਈ ਇੱਕ ਦੋ ਨਗ ਰੱਖ ਲਓ ਜੀ ਤੇ ਫਿਰ ਉਹਦੇ ਖਰਚੇ ਨਾ ਕੱਢੋ ਜੀ ਅਗਰ ਬਤੌਰ ਬਿਜ਼ਨਸ ਕਰਨਾ ਹੈ ਜੀ ਤੇ ਸਭ ਤੋਂ ਪਹਿਲਾਂ ਲੋਕੇਸ਼ਨ ਤਲਾਸ਼ ਕਰੋ ਪਿੰਡ ਦੀ ਜ਼ਬਰ ਕਿਉਂਕਿ ਇਹ